नमस्कार दोस्तों, मैं थोड़ा दोस्त मनु मोड़। दोस्तों, पंजाब पुलिस की लगा लो या पंजाब आने वाली कोई भी गवर्नमेंट एग्जाम सिलेबस के पॉइंट ऑफ व्यू ना देखिए तो जनरल नॉलेज के काफ़ी ज़्यादा मात्रा में अपन क्वेश्चन पेपर में देखने को मिलते हैं। तो जनरल नॉलेज में एक टॉपिक आता है जिहड़े भी महत्वपूर्ण स्टेट्स ने उन्होंने लोक नाच जिहड़े फोक डांस होंगे उन्होंने बारे पूछा जाता है। तो इस वीडियो में आप इंपोर्टेंट लोक नाच ने जोड़े भारत के उन्होंने बारे डिस्कस करेंगे एंड तुम एक किसी नाल भी रिलेट करके किमें ईजीली याद रख सकते हो उस ट्रिक बारे भी आप गल करेंगे। तो दोस्तों, सब तो पहला झारखंड स्टेट की आप गल कर ली ना, उसके जोड़े फेमस लोक नाच ने वह कि ने तो यही इन्हों नाम ने पाका नाम है एक लोक नाच का, एक छाओ, एक शांतली। यह तीन फेमस लोक नाच ने। तो हुण रिलेट करके आप किमें याद करना, जिमें झारखंड तो हुण तुहाडे माइंड विच की नाम याद आउंदा है, एग्जाम्पल के तौर पर तुहाडी फैमिली रिलेटड, तुहाडे किसी भी रिलेटिव रिलेटड कोई नाम तुहानू माइंड च जरूर आउंदा होवेगा। जिमें मेरे माइंड च हुण आ रहा झारखंड, जिमें आप खेतों में जिहड़ी झाड़ हुंदी है उस नाल मैं रिलेट कर रहा। तो हुण मैं किमें हुण याद रखांगा इस चीज़ नूं कि खेतों में जिहड़ी झाड़ आ वह पक जांदी है, तो उस फिर उसका आप कट कुट के उसकी छां वर्गी कोई चीज़ बना लें, जिमें कोई आप झोंफड़ी जी बना लें, उस तो बाद उस आप शांति बह जाने। ठीक है दोस्तों, ईजीली है। तो एक बार तुम रिलेट करो तो लास्ट में थोड़े तो इस रिलेटड क्वेश्चन भी पूछा तो थोड़ा यकीन हो जाएगा कि यह किन्ना ईजी है तो किमें अपन एक मिनट में वीडियो देखते सार ही यह याद हो गए। इस तो बाद राजस्थान स्टेट की गल करिए इसके प्रसिद्ध जोड़े लोग नाच ने घुमार है, तो कालबिया, इस तो इलावा भावाई, तो कचाही घोड़ी, तो काटपुतली। तो हूँ आप राजस्थान नाल आप रिलेट किमें करेंगे इस राजस्थान, जिमें तुम्हें पता है काफ़ी घूमन योग तो फेमस जगह है। तो हूँ आप सोच सकते हैं मैं राजस्थान घूम गया, घुमार तो आप घूम ला लेंगे घूम गया, तो उत्त काफ़ी किले देखे, किले तो आप किले ला लें, तो किले नूं देख के वाह वाह आप की आप वाहवाही तो आप वाह वाह दी ला लें भी हाँ किले देख के वाह क्या किला है, मतलब कि इस तरह का अपनी थॉट आई माइंड च। तो बट एक उत्थे डाउट सी कि यह किले इन्ने कच्चे कच्चे किले ने, मतलब कच्ची मिट्टी के किले बने हुए ने, खड़े किमें ने। तो काठपुतली तो आप नॉर्मली ला ही सकते, आप फिल्मों से देखा है कि काठपुतली आप धागे जी बन के है ना नचाते जे रेंदे पुतलिया जी, तो राजस्थान ऑटोमैटिकली यह बिलोंग कर जाता है, तो ईजीली तरीके आप याद रख सकते हैं। एंड हुण असम राज्य की गल करिए इस प्रसिद्ध लोक नाच बिहू, गुम राग, तो सत्रिया, पोड़ताल नृत्य, तो उजापली। यह पांच इंपोर्टेंट जिहड़े लोक नाच ने। हुण जे मैनू यह याद रखना है कि किहड़े किहड़े लोक नाच ने असम दे, तो मैं किवें रिलेट करांगा कि सोचांगा मैं बिहू तो आप बीक संतरे भरके कुछ पली तो आप पली नाल रिलेट कर लेंगे, आसान नहीं बीक संतरे पली विच भर के चकने आसान ने। तो अगे पंजाब का जिवें तुहानू पता ही है जिहड़े फेमस लोक नाच ने यह गिद्धा ते भांगड़ा, इसनों तां शायद कोई ट्रिक लाउण दी आपां नूं लोड़ ही नहीं, ते एग्जाम विच सिर्फ इन्हां दोनों रिलेटड ही पूछा जांदा। इस तों इलावा किकली हुंदी है इक लोक नाच, उस बारे भी बहुत घट क्वेश्चन देखण नूं मिलदे ने। इस तों बाद एक दो होर हुंदे ने, सॉरी मेरे माइंड च नहीं आ रहे उह। ते नैक्सट गल करिए उत्तर प्रदेश दे जिहड़े प्रसिद्ध लोक नाच ने, राय ते शायरा, काजरी, ते तरंग, इस तों बाद छपेली, ते चारकुला। याद करने वास्ते उत्तर प्रदेश नूं रिलेट करने वास्ते मेरे माइंड च की आ रहा, उत्तर प्रदेश का एक शहर है लखनऊ, तुसीं भी शायद नाम सुने होवेगा। लखनऊ विच उत्थे जिहड़े लोग ने काफ़ी शायराना किस्म के लोग ने, तुसीं भी फिल्मों च देखा होगा, मैं भी देखा कि हाँ उधर के मुसलमान जी होंदे ने ते काफ़ी शायरी करते हैं, तो काफ़ी वाह वाह इस तरह की जिहड़ी शायरी करते हैं। तो उत्थों की जिहड़ी लेडीज़ आ वो अक्खां विच काजल पा के रखदे आ, काजरी तो आप काजल रिलेट कर लेंगे। तो काजल किवें पाउंदी, उह ना अख दे एवें तिरंग जी लाइन जी बना लैंदी है नीचे दी, तो वह तिरंग जी करके आपां लाइन नाल रिलेट कर सकते हैं। तो यह छपी हुंदी है चारकोल वर्गी, है ना, चारकोल जिवें कोला हुंदा है, जिवें ब्लैक ब्लैक हुंदा ना, उस तरह की अखों में उत्थों की लेडीज़ सुरमा पा लेंदे ने, जां आपां उहनूं आईलाइनर कह दिंदे आ शायद, वह उस नाल आपां रिलेट कर लैंदे हां। है तो थोड़ा फनी है दोस्तों यह, बट याद करने वास्ते ईजीली तरीका है बिल्कुल। हुण तुहानूं फनी तो लग रहा होगा, पर जे तुसीं वीडियो ध्यान नाल देख रहे हो, वीडियो दे एंड ते चार क्वेश्चन मैं थोड़े तो पूछांगा, जे तुसीं सही सही जवाब देता तां तुहाडे इह माइंड विच छप चुका है, यह कदी तुसीं भुल नहीं सकोगे। पर दोस्तों कर्नाटक राज्य की गल करिए इस जिहड़े लोक नाच ने यक्षगान, ढोलुकनीता, कृष्ण प्रजाथा, नागमंदला।
ਹੁਣ ਕਰਨਾਟਕ ਨਾਲ ਮੈਂ ਇਹ ਰਿਲੇਟ ਕਿਵੇਂ ਕਰਾਂਗਾ ਯਾਦ ਰੱਖਣ ਵਾਸਤੇ ਇਹ ਨੇਮ, ਤਾਂ ਮੈਂ ਇੱਕ ਨਾਟਕ ਦੇਖਿਆ ਸੀ, ਮਤਲਬ ਸੀਰੀਅਲ ਦੇਖਿਆ ਸੀ, ਤਾਂ ਇੱਧਰੋਂ ਆਪਾਂ ਕਰਨਾਟਕ 'ਚੋਂ ਆਪਾਂ ਨਾਟਕ ਚੱਕ ਲੈਂਦੇ ਇੱਕ ਵਾਰੀ, ਤਾਂ ਇਹ ਮੈਂ ਸੀਰੀਅਲ ਦੇਖਿਆ ਸੀ ਕ੍ਰਿਸ਼ਨ ਦਾ, ਪਤਾ ਨਹੀਂ ਕਿਹੜੇ ਚੈਨਲ 'ਤੇ ਆਉਂਦਾ ਹੁੰਦਾ ਸੀ, ਬੁੜੀਆਂ ਦੇਖਦੀਆਂ ਹੁੰਦੀਆਂ ਨੇ, ਕ੍ਰਿਸ਼ਨ ਭਗਵਾਨ ਦੀ ਬਾਇਓਗ੍ਰਾਫੀ ਸੀ। ਅਤੇ ਇਸ ਸੀਰੀਅਲ ਜਾਂ ਇਸ ਨਾਟਕ ਵਿੱਚ ਹੁੰਦਾ ਕੀ ਹੈ ਕਿ ਇੱਕ ਨਾਗ ਨਿਕਲਦਾ ਪਾਣੀ ਵਿੱਚੋਂ, ਸੱਪ ਹੁੰਦਾ ਵੱਡਾ ਸਾਰਾ, ਕਾਫੀ ਵੱਡਾ ਸੱਪ ਹੁੰਦਾ, ਅਤੇ ਕ੍ਰਿਸ਼ਨ ਭਗਵਾਨ ਹੈ ਜਿਹੜਾ ਉਸਨੂੰ ਪੁਨੀਤਾ ਦੇ ਤੋਂ ਆਪਾਂ ਕੁੱਟ ਦਿੰਦਾ, ਮਤਲਬ ਮਾਰ ਦਿੰਦਾ ਕ੍ਰਿਸ਼ਨ ਭਗਵਾਨ। ਪੁਨੀਤੇ ਵਰਡ ਨਾਲ ਆਪਾਂ ਕੁੱਟਣ ਦਾ ਜਿਹੜਾ ਵਰਡ ਰਿਲੇਟ ਕਰ ਸਕਦੇ ਹਾਂ। ਅਤੇ ਉਸ ਤੋਂ ਬਾਅਦ ਜਦੋਂ ਉਸਨੂੰ ਮਾਰ ਦਿੰਦਾ ਤਾਂ ਲੋਕ ਕਾਫੀ ਸ਼ਗਨਾਂ ਬਣਾਉਂਦੇ ਨੇ, ਖੁਸ਼ੀ ਬਣਾਉਂਦੇ ਨੇ, ਤਾਂ ਇਸ ਤਰ੍ਹਾਂ ਈਜ਼ੀਲੀ ਆਪਾਂ ਰਿਲੇਟ ਇਸ ਮੂਵੀ ਕਰ ਲਿਆ। ਜੇ ਤੁਹਾਨੂੰ ਸਹੀ ਲੱਗਦਾ ਤਾਂ ਵੀਡੀਓ ਵਿੱਚ ਕਮੈਂਟ ਕਰ ਦਿਓ, ਜੇ ਨਹੀਂ ਸਹੀ ਲੱਗਦਾ ਤਾਂ ਨੈਕਸਟ ਮੈਂ ਨਹੀਂ ਬਣਾਵਾਂਗਾ। ਪਰ ਦੋਸਤੋ ਇਹ ਸਿਰਫ ਮੈਂ ਮੇਨ ਮੇਨ ਜਿਹੜੇ ਇੰਪੋਰਟੈਂਟ ਲੋਕ ਨਾਚ ਦੇ ਨਾਮ ਨੇ ਉਹ ਇਸ ਵੀਡੀਓ ਵਿੱਚ ਲਿੱਤੇ ਨੇ। ਇਸ ਤੋਂ ਇਲਾਵਾ ਜਿਵੇਂ ਕਿ ਉੱਤਰ ਪ੍ਰਦੇਸ਼ ਦੇ ਜਿਹੜੇ ਮੈਂ 5 ਲੋਕ ਨਾਚਾਂ ਦੇ ਨਾਮ ਇੱਥੇ ਸ਼ੋ ਕੀਤੇ ਹੋਏ ਤੁਹਾਡੇ ਸਾਹਮਣੇ, ਬਟ ਹੈ ਇਹ 7-8 ਨਾਮ ਨੇ ਟੋਟਲ, ਪਰ ਉਹ ਜ਼ਿਆਦਾ ਪੁਆਇੰਟ ਆਫ ਐਗਜ਼ਾਮ ਦੇ ਪੁਆਇੰਟ ਆਫ ਵਿਊ ਨਾਲ ਜ਼ਿਆਦਾ ਮੈਂ ਕਹਿੰਦਾ ਚਾਂਸਿਸ ਕੰਮ ਨੇ, ਉਹਨਾਂ ਦੇ ਨਾਮ ਤੁਹਾਨੂੰ ਐਗਜ਼ਾਮ ਵਿੱਚ ਦੇਖਣ ਨੂੰ ਮਿਲਣਗੇ। ਪਰ ਉਹ ਮੇਰੀ PDF ਫਾਈਲ ਵਿੱਚ, ਜਿਹੜੀ ਮੈਂ PDF ਫਾਈਲ ਬਣਾਈ ਹੋਈ ਹੈ, ਉਸ ਵਿੱਚ ਇਹ ਸਾਰੇ ਨਾਮ ਮੈਂ ਇੰਕਲੂਡ ਕੀਤੇ ਹੋਏ ਹਨ। ਉਸ ਇਹ PDF ਫਾਈਲ ਬਣਾਉਣ ਵਿੱਚ ਥੋੜ੍ਹਾ ਜਿਹਾ ਟਾਈਮ ਅਤੇ ਥੋੜ੍ਹੀ ਜਿਹੀ ਮਿਹਨਤ ਵੀ ਲੱਗੀ ਹੈ, ਤਾਂ ਕਰਕੇ ਸਿਰਫ ਰੁਪਈਸ ਵਿੱਚ ਜੇ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਵਿੱਚ ਆਪਣਾ ਵਟਸਐਪ ਨੰਬਰ ਕਮੈਂਟ ਕਰ ਦਿਓ, ਮੈਂ ਤੁਹਾਨੂੰ ਇਹ PDF ਫਾਈਲ ਤੁਹਾਡੇ ਵਟਸਐਪ ਨੰਬਰ ਉੱਪਰ ਸੈਂਡ ਕਰ ਦਿਆਂਗਾ। ਓਕੇ ਦੋਸਤੋ, ਅੱਗੇ ਗੱਲ ਕਰੀਏ ਆਂਧਰਾ ਪ੍ਰਦੇਸ਼ ਦੇ ਜਿਹੜੇ ਲੋਕ ਨਾਚ ਨੇ, ਇੱਕ ਤਾਂ ਵੀਰ ਨ੍ਰਿਤਿਆ, ਪੁਲੀ ਰੇਸ਼ਮ ਅਤੇ ਕੋਲਥਮ ਅਤੇ ਆਂਧਰਾ ਨਾਤਮ, ਇਹ 4 ਮੇਨ ਅਤੇ ਬੈਸਟ ਜਿਹੜੇ, ਇਹਨਾਂ ਵਿੱਚੋਂ ਇੱਕ ਕੁਸ਼ਚਨ ਤੁਹਾਨੂੰ ਪੱਕਾ ਦੇਖਣ ਨੂੰ ਮਿਲ ਸਕਦਾ ਐਗਜ਼ਾਮ ਵਿੱਚ। ਐਂਡ ਵੈਸੇ ਵੀ ਪੂਰੇ ਇਸ ਟੋਪਿਕ ਵਿੱਚੋਂ ਤੁਹਾਨੂੰ 2 ਨੰਬਰਾਂ ਦਾ ਪੇਪਰ ਜ਼ਰੂਰ ਆਵੇਗਾ, ਤਾਂ ਕਰਕੇ 2 ਨੰਬਰ ਕਨਫਰਮ ਕਰਨੇ ਆ ਤਾਂ ਇੱਕ ਵਾਰੀ ਇਸਨੂੰ ਚੰਗੀ ਤਰ੍ਹਾਂ ਰੱਟ ਲਓ। ਆਂਧਰਾ ਪ੍ਰਦੇਸ਼ ਤੋਂ ਆਪਾਂ ਅੰਧੇਰਾ ਸ਼ਬਦ, ਜਿਹੜਾ ਅੰਧੇਰਾ ਆਉਂਦਾ ਹਨੇਰਾ, ਉਸਨੂੰ ਆਪਾਂ ਬਿਲੋਂਗ ਰਿਲੇਟ ਕਰ ਸਕਦੇ ਹਾਂ। ਹੁਣ ਵੀਰ, ਸਭ ਤੋਂ ਪਹਿਲਾਂ ਆਪਾਂ ਵੀਰ ਤੋਂ ਆਪਾਂ ਬਹਾਦਰ ਲੋਕਾਂ ਦੀ ਗੱਲ ਕਰਨੀ ਹੈ, ਜਿਹੜੇ ਬਹਾਦਰ ਲੋਕ ਹੁੰਦੇ ਆ ਉਹ ਅੰਧੇਰੇ ਨਾਲ ਨਹੀਂ ਡਰਦੇ, ਸਿੱਧਾ ਰਿਲੇਟ ਹੋ ਗਿਆ। ਉਹਨਾਂ ਕੋਲ ਖੁੱਲੀ ਜਾਂ ਉਹਨਾਂ ਕੋਲ ਦਮ, ਸਮਝ ਰਹੇ ਹੋ ਤੁਸੀਂ, ਖੁੱਲ੍ਹਾ ਦਮ ਹੁੰਦਾ ਉਹਨਾਂ ਕੋਲ ਅੰਧੇਰੇ ਵਿੱਚ ਵੀ ਬਾਹਰ ਜਾਣ ਦਾ। ਅਤੇ ਆਂਧਰਾ ਨਾਤਮ ਤੋਂ ਤਾਂ ਆਪਾਂ ਸਿੱਧਾ ਹੀ ਜਿਵੇਂ ਆਂਧਰਾ ਅਤੇ ਆਂਧਰਾ ਪ੍ਰਦੇਸ਼ ਦਾ ਸੇਮ ਹੀ ਰਿਲੇਟ ਹੋ ਗਿਆ, ਤਾਂ ਕੋਈ ਦਿੱਕਤ ਨਹੀਂ ਇਸਨੂੰ ਵੀ ਯਾਦ ਕਰਨ ਵਿੱਚ। ਅਰੁਣਾਚਲ ਪ੍ਰਦੇਸ਼ ਦੇ ਲੋਕ ਨਾਚਾਂ ਦੀ ਗੱਲ ਕਰੀਏ ਤਾਂ ਸ਼ੇਰ ਅਤੇ ਮੋਰ ਨਾਚ ਇੱਕ ਬਹੁਤ ਹੀ ਫੇਮਸ ਲੋਕ ਡਾਂਸ ਹੈ ਇੱਥੋਂ ਦਾ, ਅਤੇ ਹੌਰਨਬਿਲ ਡਾਂਸ ਅਤੇ ਬੂਆ ਸੋਧਨ, ਇਹ 3 ਫੇਮਸ ਡਾਂਸ ਨੇ, ਇਹਨਾਂ ਵਿੱਚੋਂ ਐਗਜ਼ਾਮ ਵਿੱਚ ਇੱਕ ਨਾ ਇੱਕ ਤੋਂ ਤੁਹਾਡੇ ਤੋਂ ਪੁੱਛਣ ਨੂੰ ਮਿਲ ਸਕਦਾ ਹੈ। ਅਤੇ ਹੁਣ ਅਰੁਣਾਚਲ ਪ੍ਰਦੇਸ਼ ਨੂੰ ਆਪਾਂ ਕਿਵੇਂ ਰਿਲੇਟ ਕਰਾਂਗੇ, ਅਰੁਣਾ ਇੱਕ ਲੜਕੀ ਦਾ ਨਾਮ ਹੈ, ਤਾਂ ਮੈਂ ਜਿਵੇਂ ਅਰੁਣਾ ਨੂੰ ਕਹਿ ਰਿਹਾ ਚਲੋ ਅਰੁਣਾ ਚੱਲ ਸ਼ੇਰ ਅਤੇ ਮੋਰ ਦਾ ਡਾਂਸ ਤੈਨੂੰ ਦਿਖਾ ਕੇ ਲਿਆਵਾਂ, ਅਤੇ ਗੱਡੀ ਵਿੱਚ ਬਹਿ ਅਤੇ ਹੋਰ ਨਾ ਵਜਾਈ, ਬਸ ਗੱਡੀ ਦਾ ਬੂਹਾ ਯਾਨੀ ਦਰਵਾਜ਼ਾ ਨਾ ਖੁੱਲ੍ਹੀ ਗੱਡੀ ਦਾ, ਸਿੱਧਾ ਬਿਲੋਂਗ ਕਰਦਾ, ਸਿੱਧਾ ਰਿਲੇਟ ਕਰਦਾ ਦੋਸਤੋ ਅਰੁਣਾਚਲ ਪ੍ਰਦੇਸ਼। ਅਰੁਣਾਚਲ ਸ਼ੇਰ ਅਤੇ ਮੋਰ ਦਾ ਨਾਚ ਦੇਖਣ ਚੱਲੀਏ, ਗੱਡੀ ਵਿੱਚ ਬੈਠ ਪਰ ਹੋਰਨ ਨਾ ਵਜਾਈ ਅਤੇ ਗੱਡੀ ਦਾ ਦਰਵਾਜ਼ਾ ਜਾਂ ਬੂਹਾ ਨਾ ਖੋਲ੍ਹੀ, ਹੋ ਗਿਆ ਯਾਦ। ਬਿਹਾਰ ਰਾਜਾਂ ਦੀ ਆਪਾਂ ਗੱਲ ਕਰੀਏ ਕਿ ਕਿਹੜੇ ਕਿਹੜੇ ਲੋਕ ਨਾਚ ਨੇ, ਪਾਈਕਾ ਨਾਚ, ਕਰਮਾ ਨਾਚ ਅਤੇ ਛਾਊ ਨਾਚ ਅਤੇ ਯਾਤਰਾ ਨਾਚ। ਅਤੇ ਬਿਹਾਰ ਤੋਂ ਆਪਾਂ ਰਿਲੇਟ ਕਰ ਸਕਦੇ ਹਾਂ ਹਾਰ ਵਰਡ, ਹਾਰ ਸ਼ਬਦ ਹੁੰਦਾ ਇੱਕ, ਅਤੇ ਇਹ ਕਰਮਾਂ ਦੀ ਹੁੰਦੀ ਹੈ ਦੋਸਤੋ, ਕਰਮਾ ਨਾਚ 'ਤੇ ਆਪਾਂ ਰਿਲੇਟ ਕਰ ਲਾਂਗੇ, ਇਹ ਹਾਰਿਆ ਜਿੱਤ, ਹਾਰ ਅਤੇ ਯਾਤਰਾ ਜਿੱਤ, ਇਹ ਆਪਾਂ ਕਰਮਾਂ ਦੀ ਹੁੰਦੀ ਹੈ ਹਾਰ ਅਤੇ ਜਿੱਤ। ਅਤੇ ਇੱਕ ਕੋਈ ਇਸ ਵਿੱਚ ਪਾਈਕਾ ਵਿੱਚ ਆਪਾਂ ਇੱਕ ਰਿਲੇਟ ਕਰ ਲਾਂਗੇ, ਇੱਕ ਕੋਈ ਅੱਗੇ ਜਾਊ, ਛਾਊ ਤਾਂ ਆਪਾਂ ਜਾਊ ਰਿਲੇਟ ਕਰ ਲਾਂਗੇ। ਆਪਾਂ ਛੱਤੀਸਗੜ੍ਹ ਦੇ ਲੋਕ ਨਾਚਾਂ ਦੀ ਗੱਲ ਕਰੀਏ ਤਾਂ ਡਾਂਦਰੀ ਨਾਚ ਅਤੇ ਦਮਕਚ ਨਾਚ ਅਤੇ ਸ਼ੈਲਾ ਨਾਚ। ਹੁਣ ਛੱਤੀਸਗੜ੍ਹ ਤੋਂ ਆਪਾਂ ਕਿਵੇਂ ਬਿਲੋਂਗ ਕਰ ਸਕਦੇ ਹਾਂ, ਕਿਵੇਂ ਰਿਲੇਟ ਕਰ ਸਕਦੇ ਹਾਂ, ਛੱਤੀਸਗੜ੍ਹ ਮਾਈਨੇ 36 ਰਾਜ, 36 ਸਟੇਟ, ਅਤੇ 36 ਸਟੇਟ ਨੂੰ ਜਿੱਤਣ ਵਾਸਤੇ ਡਾਂਗ ਦਾ ਦਮ ਹੋਣਾ ਚਾਹੀਦਾ ਹੈ, ਇਹ ਸਿੱਧਾ ਆਪਾਂ ਰਿਲੇਟ ਹੋ ਜਾਂਦਾ। ਪਹਿਲਾਂ ਨਾਚ ਨੂੰ ਆਪਾਂ ਸਿੱਧਾ 36 ਸਾਲਾਂ ਤੋਂ ਆਪਾਂ ਰਿਲੇਟ ਕਰ ਸਕਦੇ ਹਾਂ, ਮਤਲਬ 36 ਸਾਲਾਂ ਤੋਂ ਨਾਚ ਰਿਹਾ ਹੈ ਜਾਂ 36 ਸਾਲਾਂ ਦਾ ਹੋ ਗਿਆ ਹੈ। ਇਸ ਤੋਂ ਬਾਅਦ ਗੁਜਰਾਤ ਦੇ ਲੋਕ ਨਾਚਾਂ ਦੀ ਗੱਲ ਕਰੀਏ, ਡਾਂਡੀਆ ਰਾਸ ਅਤੇ ਧਰਮ ਹਮਚੀ ਨਾਚ ਅਤੇ ਗਰਵਾ, ਇਹ ਤਾਂ ਨੋਰਮਲ ਡਾਂਡੀਆ ਅਤੇ ਗਰਵਾ ਆਪਾਂ ਨੂੰ ਯਾਦ ਹੀ ਰਹਿੰਦਾ ਹੈ ਕਿਉਂਕਿ ਕਾਫੀ ਸੁਣਿਆ ਅਤੇ ਕਾਫੀ ਦੇਖਿਆ ਵੀ ਇਹ ਆਪਾਂ। ਅਤੇ ਗੁਜਰਾਤ ਤੋਂ ਆਪਾਂ ਬਿਲੋਂਗ ਕਰ ਸਕਦੇ ਹਾਂ, ਰਾਤ ਸ਼ਬਦ ਆਪਾਂ ਨੇ ਕੱਢ ਸਕਦੇ ਹਾਂ ਇਸ ਵਿੱਚੋਂ, ਅਤੇ ਰਾਤ ਨੂੰ ਆਪਾਂ ਚਮਚੀ ਨਾਲ ਖਾਣਾ ਖਾਂਦੇ ਹਾਂ, ਇਹ ਆਪਾਂ ਬਿਲੋਂਗ ਕਰ ਸਕਦੇ ਹਾਂ ਦੋਸਤੋ। ਇਸ ਤੋਂ ਬਾਅਦ ਕੇਰਲ ਦੇ ਜਿਹੜੇ ਲੋਕ ਨਾਚਾਂ ਦੀ ਗੱਲ ਕਰੀਏ ਤਾਂ ਸਿੰਪਲ ਹੀ ਟ੍ਰਿਕ ਹੈ ਦੋਸਤੋ, ਆਪਾਂ ਕੀ ਯਾਦ ਰੱਖਣਾ, ਕੇਰਲ ਦੀ ਕਲੇ, ਇਹ ਲਾਈਨ ਆਪਾਂ ਯਾਦ ਰੱਖਣੀ ਹੈ ਕੱਲੀ, ਠੀਕ ਹੈ, ਕੱਲੀ ਕੇਰਲ ਦੀ ਕਲੀ, ਤਾਂ ਆਪਾਂ ਕੀ ਕਹਿ ਸਕਦੇ ਹਾਂ,
ਇਹਨਾਂ ਦੇ ਜਿੰਨੇ ਵੀ ਲੋਕ ਨਾਚ ਨੇ, ਇਹਨਾਂ ਦੇ ਲੋਕ ਫੇਮਸ ਲੋਕ ਨਾਚ ਪਿੱਛੇ ਕਲੀ ਸ਼ਬਦ ਜ਼ਰੂਰ ਲੱਗਦਾ ਹੈ। ਤਾਂ ਜਿਵੇਂ ਇੱਥੇ ਵੀ ਚੈੱਕ ਕਰ ਸਕਦੇ ਹਾਂ ਆਪਾਂ, ਇੱਥੇ ਵੀ ਚੈੱਕ ਕਰ ਸਕਦੇ ਹਾਂ ਅਤੇ ਇੱਥੇ ਵੀ। ਹੁਣ ਜੇ ਕੋਈ ਵੀ ਕੁਐਸਚਨ ਐਗਜ਼ਾਮ ਵਿੱਚ ਆ ਜਾਂਦਾ ਹੈ ਕਿ ਕੇਰਲ ਦਾ ਇਹ ਲੋਕ ਨਾਚ ਬਾਰੇ ਦੱਸੋ, ਤਾਂ ਚਾਰ ਅਲੱਗ ਅਲੱਗ ਆਪਸ਼ਨ ਦਿੱਤੇ ਹੁੰਦੇ ਆ, ਤਾਂ ਜਿਸ ਪਿੱਛੇ ਵੀ ਕਲੀ ਦਾ ਆਪਸ਼ਨ ਆਇਆ ਤਾਂ ਉਹ ਕੇਰਲ ਦਾ ਲੋਕ ਨਾਚ ਹੈ, ਸਿੱਧਾ ਆਪਾਂ ਟਿੱਕ ਮਾਰ ਲਗਾ ਦੇਣਗੇ। ਓਕੇ ਦੋਸਤੋ, ਹੁਣ ਗੱਲ ਕਰੀਏ ਅੱਜ ਦੇ ਸਵਾਲ ਦੀ, ਤਾਂ ਰਾਏ ਅਤੇ ਸ਼ਾਇਰਾ ਲੋਕ ਨਾਚ ਕਿਹੜੇ ਰਾਜ ਦਾ ਹੈ, ਇਹ ਤੁਸੀਂ ਕਮੈਂਟ ਵਿੱਚ ਦੱਸਣਾ ਹੈ। ਜੇ ਵੀਡੀਓ ਧਿਆਨ ਨਾਲ ਦੇਖਿਆ ਤਾਂ ਤੁਹਾਨੂੰ ਇੱਕ ਵਾਰ 'ਚ ਹੀ ਸਮਝ ਆ ਜਾਏ ਵੀ ਰਾਏ ਅਤੇ ਸ਼ਾਇਰਾ ਕਿਹੜੇ ਰਾਜ ਦਾ ਲੋਕ ਨਾਚ ਹੈ। ਅਣ ਜੇ ਵੀਡੀਓ ਬੈਨੀਫਿਸ਼ਲ ਲੱਗਦੀ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ, ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ।